सोशल पोस्ट वेखरी सारी ऑडियंस का मैं मनवीर कौर स्वागत करती हाँ। सैटरडे का खास प्रोग्राम रणजीत सिंह कुकी गिल जी ना लैके हाजिर हाँ। गल करांगे पंजाब दे विच जिहड़ा बिरतांत सिरजिया गया, जिहड़े बिरतांत का समझ नहीं आ रहा कि इहदे विचों पॉजिटिविटी की आ और इहदे विचों नैगेटिविटी जिहड़ी आ उह कित्थे आ। सिख ही सिखां दे खिलाफ एक तरह का नवां नैरेटिव जिहड़े आ बुणदे हुए नज़र आ रहे ने, जिहदे विच पंजाब भी एंड विदेशां दे विच बैठे हुए सिख भी जिहड़े ने एक बराबर की भूमिका और वह भूमिका जी एक दूसरे के विरोध आ डेकोटमी के वो भूमिका निभाते हुए नज़र आ रहे हैं। वो गल करा नैशनल लैवल पर जोड़े जजेस के अराउंड यह कह देना कि यह एक एंटी इंडिया गैंग दे एक गैंग बन चुका है जोड़ा भारत विरोधी है, ये बहुत वीडी स्टेटमेंट है। ये रणजीत सिंह सर के विचार लैन की कोशिश करा और ही विश्व पद्धर से भी कुछ खबर ने जिन्हें एक बार निगाह मारांगे। मैं शामिल करते हुए सर नूं सब तो पहला स्वागत कर दी हां। रणजीत सिंह सर जी तुहाडा बहुत बहुत स्वागत। थैंक यू सो मच मनवीर, गुड टू सी। पंजाब दे माहौल जी आपां नूं समझ नहीं आ रहा कि ये वाकई ही कोई बहुत वड्डी घटना हुई है या ये एक सिर्फ स्ट्रोम इन ए टी कप है, इहनूं बहुत वड्डा करके दिखाया जा रहा है क्योंकि धरातल दे उत्ते पंजाब दी सरजमी दे उत्ते किते भी बहुत वड्डा कोई लोकां दे विच रोस नज़र नहीं आ रहा। हालांकि बहुत वड्डा तबका है जिहड़ा सरकार नूं क्रिटिसाइज़ कर रहा है कि इन्हां वल्लों ऑपरेशन ढंग नाल कीता नहीं गया, हजे भी उस बिरतांत नूं बहुत लंबा लटकाया जा रहा, उलझाया जा रहा और इस उलझनबाजी दे विचों ही जिहड़ी एक डिकॉटमी निकल रही है, एक विरोधता निकल रही है, एक तरह दे नाल सिखां दे विच वी पोलराइजेशन हुंदी होई नज़र आ रही है, जिहदे विच एक सिखां दा धड़ा है जिहड़ा ये गल नूं बहुत प्रमुखता दे नाल अगे रख रहा है कि अपनी रैपूटेशन नूं बचाउण दा वेला आ चुका है क्योंकि 2024 दीआं इलैक्शन आ रही ने, उहदे मद्देनज़र कुछ भी सरकार जिहड़ी आ वोटां दे लई कर सकदी। और दूसरे पासे एक उही धड़ा सिखां दे विच जिहड़ा बहुत ही गर्म नारे एंड पंजाब नूं अंडरसीज दिखा के वो स्ट्रोम इन ए टी कप नूं बहुत सीरीयसली लैंदा होया नज़र आ रहा है। किवें देखिया जावे इस सारे सिनैरियो नूं प्लीज़? ਜਿਹੜਾ ਨਾ ਮੈਂ ਕੱਲ੍ਹ ਪੜ੍ਹ ਰਿਹਾ ਸੀ ਅਜੀਤ ਅਖਬਾਰ, ਉੱਥੋਂ ਮੈਂ ਕੁਛ ਲਾਈਨਾਂ ਪੜ੍ਹੀਆਂ ਜਿਹੜੀ ਤੁਹਾਡੇ ਮਤਲਬ ਕਿ ਜੋ ਸਵਾਲ ਉਠਾਏ ਨੇ ਉਹਨਾਂ ਦਾ ਕਾਫੀ ਵਾਜਬ ਤਰੀਕੇ ਨਾਲ ਉਹ ਦੱਸਣ ਦੀ ਕੋਸ਼ਿਸ਼ ਕਰ ਰਹੀਆਂ ਨੇ। ਉਹ ਲਾਈਨਾਂ ਕਿਸੇ ਸ਼ਾਇਰ ਦੀਆਂ ਲਿਖੀਆਂ ਹੋਈਆਂ, ਮੈਨੂੰ ਨਾਂ ਨਹੀਂ ਪਤਾ ਉਹਦਾ। ਬਹੁਤ ਮੁਸ਼ਕਲ ਹੈ ਹਾਲਾਤ ਕੀ ਗੁੱਥੀ ਸੁਲਝੇ, ਐਲੇ ਦਾਨਿਸ਼ ਬਹੁਤ ਸੋਚ ਕੇ ਉਲਝਾਈ ਹੈ। ਇਹ ਜਿਹੜੀ ਪੰਜਾਬ ਦੀ ਹਾਲਾਤ ਆ ਨਾ, ਅਤੇ ਮੁੱਖ ਰੂਪ ਵਿੱਚ ਜਿਹੜੀ ਸਿੱਖ ਕੌਮ ਦੀਆਂ ਮਤਲਬ ਕਿ ਅਠਾਈਆਂ ਜਾਂ ਦਰਸਾਈਆਂ ਜਾ ਰਹੀਆਂ ਨੇ ਮੁਸ਼ਕਲਾਂ, ਇਹ ਕੋਈ ਕੁਦਰਤੀ ਵਰਤਾਰਾ ਨਹੀਂ ਗਾ, ਇਹ ਕੋਈ ਈਵੈਂਟਸ ਨਹੀਂ ਗੀਆਂ, ਇਹ ਕਰੇਕਟਡ ਅਤੇ ਮੈਨੂਫੈਕਚਰਡ ਈਵੈਂਟਸ ਨੇ। ਇਸ ਤਰ੍ਹਾਂ ਦੀ ਜਿਹੜਾ ਵਰਤਾਰਾ ਇਹਨੂੰ ਇਸ ਪਹਿਲੇ ਵੀ ਜਿਹੜਾ 1984 'ਚ ਹੋਇਆ ਸੀ ਉਹਦੇ 'ਚ ਵੀ ਰਾਜਨੀਤਿਕ ਜਿਹੜੀਆਂ ਤਾਕਤਾਂ ਸੀਗੀਆਂ ਉਸ ਟਾਈਮ 'ਤੇ ਜਿਹੜੀਆਂ ਰੂਲ ਕਰ ਰਹੀਆਂ ਸੀ ਇੰਡੀਆ ਨੂੰ, ਉਹਨਾਂ ਨੇ ਪੰਜਾਬ ਦੀਆਂ ਜਿਹੜੀਆਂ ਮਤਲਬ ਕਿ ਰੀਅਲਿਸਟਿਕ ਮੰਗਾਂ ਸੀਗੀਆਂ, ਜਿਹੜੇ ਸਾਡੇ ਗਰੀਵੀਐਂਸਿਸ ਨੇ, ਚਾਹੇ ਉਹ ਸਿੱਖ ਕੌਮ ਦੇ ਗਰੀਵੀਐਂਸਿਸ ਨੇ, ਚਾਹੇ ਪੰਜਾਬ ਦੇ ਨਾਲ ਜੁੜੇ ਹੋਏ ਮੁੱਦੇ ਨੇ, ਉਹਨਾਂ ਨੂੰ ਵੀ ਇਹਨਾਂ ਨੇ ਰਾਜਨੀਤੀ ਨਾਲ ਉਲਝਾ ਕੇ ਉਹਨੂੰ ਕੁਚਲਣਾ ਚਾਹਿਆ ਰੈਦਰ ਕੇ ਉਹਨੂੰ ਸੁਲਝਾਉਣ। ਉਹ ਜਿਹੜੀ ਸਿਆਸਤ ਹੈਗੀ ਆ ਉਹ ਅੱਜ ਵੀ ਉਹਦਾ ਇੱਕ ਦੁਬਾਰਾ ਵੱਖਰਾ ਰੂਪ ਆ ਰਿਹਾ, ਪਰ ਉਹਨੂੰ ਦਰਸਾਇਆ ਇਹ ਜਾ ਰਿਹਾ ਕਿ 1984 ਦੀ ਸਨੈਰੀਓ ਦੁਬਾਰਾ ਕ੍ਰੀਏਟ ਹੋ ਗਿਆ, ਜਦਕਿ ਇਹ ਜਿਹੜਾ ਵਰਤਾਰਾ ਹੈਗਾ ਇਹਦਾ 1984 ਨਾਲ ਕੋਈ ਲੈਣਾ ਦੇਣਾ ਨਹੀਂ ਗਾ, ਨਾ ਉਸ ਤਰ੍ਹਾਂ ਦੀਆਂ ਈਵੈਂਟਸ ਹੀ ਨੇ ਇਹ। ਇਹ ਇੱਕ ਨਿੱਜ ਦੀ ਸਿਆਸਤ ਨੂੰ ਪੰਥਕ ਸਿਆਸਤ ਵਜੋਂ ਉਭਾਰਿਆ ਜਾ ਰਿਹਾ, ਜਿਹੜਾ ਕਿ ਬਹੁਤ ਕਨਫਿਊਜ਼ਨ ਆ ਉਹਦੇ ਨਾਲ ਜਿਹੜੀ ਪੰਜਾਬ ਸਟੇਟ ਦੇ ਲੋਕਾਂ ਦੇ ਵਿੱਚ ਵੀ ਅਟਰ ਕਨਫਿਊਜ਼ਨ ਆ, ਅਤੇ ਦੂਜੇ ਪਾਸੇ ਜਿਹੜੀ ਸਟੇਟ ਆ ਉਹ ਕਹਿੰਦੇ ਨੇ ਇੰਡੀਵਿਜੁਅਲ ਕੈਨ ਡੂ ਰੋਂਗ ਬਟ ਸਟੇਟ ਇਜ਼ ਡਿਊਟੀ ਬਾਊਂਡ ਟੂ ਨੈਵਰ ਬੀ ਆਫ ਦਾ ਪਾਥ। ਪਰ ਉਹ ਲੀਹੋਂ ਲੱਥੀ ਲੱਗ ਰਹੀ ਆ ਸਰਕਾਰ ਦੀ ਗਵਰਨੈਂਸ ਅਤੇ ਸਰਕਾਰ ਦੀ ਜਿਹੜੀ ਪੁਲਿਸ ਮਸ਼ੀਨਰੀ ਆ, ਕਿਉਂਕਿ ਇਹ ਕਿਸੇ ਤਰ੍ਹਾਂ ਵੀ ਇਹ ਦਰਸਾਉਣ ਦੀ ਕੋਸ਼ਿਸ਼ ਨਹੀਂ ਕਰ ਰਹੇ
कि दे आर सीरियस अबाउट द इशूज रैदर के उन्हें कन्फ्यूज कर रहे हैं, बार कन्फ्यूज कर रहे हैं। ना तो कोई प्रेस स्टेटमेंट सारिया ने जिड़िया दस सकन के इस टाइम पर प्रेजेंट सिनेरियो है की है। ता ही मैं कहा ना भी गुल जी गुत्थी है ना वो बड़ी सोच समझ के उलझाई गई है, जिदे जेडे एक्टिविटीज आ रही ने मुख रूप में, चाहे वह इतने पंजाब च आ रही ने ते चाहे वह विदेशों के भावें उन्हों का मंशा यही होगा कि असी पंजाब दे विच जिहड़ा सिख कौम ते दुबदा आई आ असी उहदे नूं विश्व पद्धर से उठा के गवर्नमेंट से प्रैशर बिल्ड कर सके। पर हो की रहा जिस तरह की उस सीन नूं कंट्रोल कर रहे ने प्रोटेस्ट साइट्स नूं उहदे विचों ही देखो सीएम भगवंत मान दे किन्ने इशूज हो सकते कि असी सहमत नहीं, पर जिथों तक उहदी डाइवोर्स्ड वाइफ ते उहदे बच्चों का सवाल आ उन्हां नूं किस तरह जलील किया जा रहा, उन्हां नूं मतलब कि तुसी अब्यूसिव लैंगुएज वरती जा रही उहदी बेटी नूं फोन करके कहा जा रहा ते दसाया जा रहा कि वह सिख कौम के किसी हिस्से विचों गल आ रही है। गुरद्वारा साहबान नूं उहदी स्टेज नूं वरत के मते पास किए जा रहे हैं कि आपां सी एम मान की जिहड़ी फैमिली है उहदा घर घेरना। इस तरह अंबैसीज दे विच जिस तरह वायलेंट प्रगटावे होए ने मतलब कि उस चीज का आपां की दसीए कि यह साडा जिहड़ा नैगेटिव वर्तान साडे प्रति सिरजिया जा रहा है, अपने आप को वह सैल्फ कस्टोडियंस दस रहे हैं सिख कौम के एक जिहड़ी फोकी जिहड़ा वर्तांत आ उहदे ना ही सहारा लैके एक इस तरह की सियासत दुनिया सामने आ रही है जिदे नाल साडी जिहड़ी इमेज आ पंजाब दी भी ते खास करके सिख कौम दी उहनूं बहुत ज़्यादा नैगेटिविटी मिल रही है। जिहड़ियां वैस्टर्न गवर्नमेंट्स ने उन्होंने भी इस बारे अपने कंसर्नस जताए ने, जिस तरह सैन फ्रांसिस्को दे विच होया इस तरह वाशिंगटन डीसी विच होया, उत्थों दे जिहड़ा इंडियन अंबैसडर आ उह सिख आ उह पंजाब दा वसनीक आ एक नामवार फैमिली दा उह डिसेंडेंट आ, उस नूं किस तरह जलील किया जा रहा जबकि उस फैमिली दा सिख कौम प्रति बहुत वड्डी देन आ। उन्हां दी फैमिली दे नां ते साडे एस जी पी सी दे जिहड़े हैडक्वार्टर्स ने तेजा सिंह समुंदरी हॉल दे विच ने उस फैमिली दा डिसेंडेंट आ। इसे तरह पत्रकार ते हमला होना उह चीज़ां साडा एक इस तरह दा रुख दिखा रही दुनिया सामने जिहड़ा कि साडा रुख नहीं आ। असी एक सहज सुभाअ वाली फलसफे वाली सिख कौम आ। इस तरह लंडन च होया, आस्ट्रेलिया च हो रहा, वैंडलिज्म हो रही है, बुत्तां तो डरिया जा रहा, बुत्तां दे सिर वड्डे जा रहे हैं, वह भी एक एजुकेशनल यूनिवर्सिटी दे विच। की यह इदां दी उत्थे सिविलाइज्ड नेशन च रह के की यह सिविलिटी यह दर्शा रहे ने कि अनसिविलाइज्ड वेज दिखा रहे ने। इस तरह के प्रगटावे 1984 वेले भी होए पर काफ़ी पद्धर तक उस तो बाद वो पॉजिटिव नैरेटिव बन गया से। जदों 1985 च यह पॉजिटिवनैस आई वैसटर्न गवर्नमेंट्स के साडा दर्द समझ लगे उदों एयर इंडिया दीआं बॉम्बिंग्स होईआं जिहदे बारे उत्थों दे नामी पत्रकारा ने एक बुक लिखी सी सॉफ्ट टारगेट कि किस तरह वन वे ऑर दी अदर उस बॉम्बिंग्स नूं फैसिलिटेट कीता सी इंडियन एजेंसीज ने। वो सॉफ्ट टारगेट बुक अज भी मतलब के पब्लीकेशन दे विच हैगी आ ते कोई उन्हूं चैलेंज नहीं कर सकिया। तां ही तां अज तक वो एयर इंडिया बॉम्बिंग दा कोई सच सामने नहीं आया साडे कोल। इसे तरह राजीव गांधी जदों प्राइम मिनिस्टर सी उन्हां ते एक अटैम्पटेड मतलब के अटैम्प्ट दिखाई गई है, वह भी सारी जिहड़ी उहदी व्योंतबंदी सी किस तरह सिरजी गई सी उहदे च भी अल्टीमेटली यह आया सी कि यह सारा प्लैंड मैनुफैक्चर्ड इंसीडेंट सीगा जिहदा सिर्फ सोल मोटिव सीगा टू मलाइन द इमेज ऑफ द सिक्स वर्ल्ड वाइड।
ਇਹ ਚੀਜ਼ਾਂ ਜਿਵੇਂ ਮੰਦਰਾਂ 'ਤੇ ਕੰਨਾਂ ਕਾਲੀਆਂ ਕੀਤੀਆਂ ਜਾ ਰਹੀਆਂ, ਉਸੇ ਤਰ੍ਹਾਂ ਉੱਥੋਂ ਬੈਠ ਕੇ ਜਿਹੜੇ ਆਪਣੇ ਆਪ ਨੂੰ ਕਸਟੋਡੀਅਨਸ ਸਮਝ ਰਹੇ ਆ ਕਿ ਅਸੀਂ ਸਾਰਾ ਸਿੱਖ ਕੌਮ ਦਾ ਭਾਰ ਆਪਣੇ ਮੋਢਿਆਂ 'ਤੇ ਲਿਆ ਹੋਇਆ, ਉਹ ਕਿਸ ਤਰ੍ਹਾਂ ਫੋਕੀਆਂ ਉੱਥੋਂ ਧਮਕੀਆਂ ਦੇ ਰਹੇ ਨੇ, ਇੱਥੋਂ ਦੀ ਜਿਹੜੀ ਨੌਜਵਾਨੀ ਨੂੰ ਕੇਸਾਂ ਦੇ ਵਿੱਚ ਉਲਝਾ ਰਹੇ ਨੇ ਪੁਲਿਸ, ਅਤੇ ਇੱਥੇ ਵੀ ਉਸ ਤਰ੍ਹਾਂ ਦਾ ਹੀ ਕੰਨਾਂ ਕਾਲੀਆਂ ਕਰਵਾਈਆਂ ਜਾ ਰਹੀਆਂ। ਕੀ ਸਾਡਾ ਜਿਹੜਾ ਨੈਰੇਟਿਵ ਆ ਇੰਨਾ ਹੌਲਾ ਹੋ ਗਿਆ ਕਿ ਕੀ ਸਾਡਾ ਨੈਰੇਟਿਵ ਇਹ ਆ ਕਿ ਕੁਫਰ ਤੋਂ ਵੀ ਹੌਲਾ ਹੋ ਗਿਆ? ਉਹ ਕਹਿੰਦੇ ਆ ਨਾ ਵੀ ਐਸਾ ਕੁਫਰ ਤੋਲਿਆ ਇਮਾਨ ਵਾਲਿਆਂ ਕਿ ਕੁਫਰ ਤੋਂ ਵੀ ਹੌਲਾ ਇਮਾਨ ਹੋ ਗਿਆ। ਆਹ ਬਰਤਾਂਤ ਆਪਣੇ ਸਾਹਮਣੇ ਆ ਮੰਦੀ। ਸਰ ਇੱਕ ਸਵਾਲ ਜੇਕਰ ਮੈਂ ਤੁਹਾਡੇ ਵੱਲ ਆਵਾਂ ਕਿ ਜਿਹੜਾ ਲੋਕਾਂ ਦਾ ਡਿਸਕੰਟੈਂਟ ਹੈ, ਜਿਹੜੀ ਲੋਕਾਂ ਦੀ ਜਿਸ ਜਦੋਂ ਆਪਾਂ ਪਰਦੇਸੀ ਪੰਜਾਬੀਆਂ ਦਾ ਵੀ ਪ੍ਰਦਰਸ਼ਨ ਦੇਖਦੇ ਹਾਂ ਤਾਂ ਉਹ ਜਿਸ ਤਰ੍ਹਾਂ ਸੜਕਾਂ 'ਤੇ ਉਤਰੇ ਨੇ, ਉਹਨਾਂ ਦੇ ਵਿੱਚੋਂ ਅਗਰ ਆਪਾਂ ਕਹੀਏ ਕਿ ਸਟੇਟ ਦੇ ਕੁਛ ਕੁ ਲੀਡਰ ਹੋ ਸਕਦੇ ਨੇ ਜਿਹੜੇ ਉਹਨਾਂ ਨੂੰ ਭੜਕਾ ਕੇ ਭਾਵਨਾਤਮਕ ਕਰਕੇ, ਕਿਉਂਕਿ ਭਾਵਨਾਤਮਕ ਮੁੱਦਾ ਹੈ ਇਟਸੈਲਫ, ਔਰ ਸਰ ਇੱਕ ਸਿਆਸੀ ਅਯੋਗਤਾ ਵੀ ਉਹਨਾਂ ਦੇ ਸਾਹਮਣੇ ਪੇਸ਼ ਹੋਈ ਆ ਆਟੋਮੈਟਿਕਲੀ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਵੱਲੋਂ ਇੱਕ ਵੀ ਪ੍ਰੈਸ ਕਾਨਫਰੰਸ ਨਹੀਂ ਕੀਤੀ ਗਈ। ਈਵਨ ਬਹੁਤੇ ਲੋਕਾਂ ਨੂੰ ਕਲੀਅਰ ਤੱਕ ਨਹੀਂ ਹੈ ਕਿ NSA ਕਿਉਂ ਲੱਗ ਰਿਹਾ ਹੈਗਾ। ਚਾਹੇ ਇਹ ਗੱਲ ਮੈਂ ਇਹਦੇ ਵਿੱਚ ਇਨਫੋਰਮੇਸ਼ਨ ਦੇਣਾ ਵੀ ਚਾਹੁੰਦੀ ਹਾਂ ਕਿ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਨੂੰ ਪੰਜਾਬ ਪੁਲਿਸ ਵੱਲੋਂ ਜਿਹੜੀ ਇਨਫੋਰਮੇਸ਼ਨ ਗਈ ਆ ਉਹਦੇ ਵਿੱਚ ਕਿਹਾ ਗਿਆ ਕਿ 360 ਮੁੰਡਿਆਂ ਨੂੰ ਅਰੈਸਟ ਕੀਤਾ ਗਿਆ ਸੀ, ਉਹਨਾਂ 'ਚੋਂ 348 ਨੂੰ ਛੱਡ ਦਿੱਤਾ ਗਿਆ ਔਰ ਸਿਰਫ 12 ਮੁੰਡੇ ਨੇ ਜਿਹੜੇ ਹਜੇ ਹਿਰਾਸਤ ਦੇ ਵਿੱਚ ਹੈਗੇ ਨੇ, ਬਾਕੀ ਸਭ ਨੂੰ ਛੱਡ ਦਿੱਤਾ ਗਿਆ, ਉਹਨਾਂ ਨੂੰ ਸਿਰਫ ਪ੍ਰੀਵੈਂਟਿਵ ਡਿਟੈਂਸ਼ਨ 'ਚ ਰੱਖਿਆ ਗਿਆ ਸੀ। ਪਰ ਸਰ ਲੋਕਾਂ ਦੀ ਜਿਹੜੀ ਇੱਕ ਪਬਲਿਕ ਡਿਸਕੰਟੈਂਟਮੈਂਟ ਹੈ, ਇੱਕ ਦੇ ਆਰ ਨੋਟ ਸੈਟਿਸਫਾਈਡ ਦ ਵੇ ਪੰਜਾਬ ਇਜ਼ ਬੀਂਗ ਗਵਰਨਡ। ਇਹ ਜਿਹੜਾ ਹੈਗਾ ਨਾ ਹੁਕਮਰਾਨ ਵੱਲੋਂ ਜਿਹੜਾ ਇਹ ਮੈਨੂਫੈਕਚਰ ਸਿਨੈਰੀਓ ਹੈ ਨਾ, ਉਹਨੂੰ ਇੱਕ ਇੰਡੀਵਿਜੁਅਲ ਦੀ ਕੋਈ ਜਿਹੜੀ ਉਹਦੀ ਜਾਤੀ ਮੁਸ਼ਕਲਾਂ ਨੇ ਉਹਨੂੰ ਪੰਥਕ ਮੁਸ਼ਕਲਾਂ ਵਜੋਂ ਪੇਸ਼ ਕਰਕੇ ਕੁਛ ਨੌਜਵਾਨਾਂ ਨੂੰ ਨੈਸ਼ਨਲ ਸਿਕਿਉਰਿਟੀ ਥਰੈਟ ਦਰਸਾ ਕੇ ਉਹਨਾਂ ਨੂੰ NSA ਲਾਈ ਗਈ ਆ, ਜਿਹੜਾ ਕਿ ਵਾਜਬ ਨਹੀਂ ਆ। ਆਈ ਡੋਂਟ ਐਗਰੀ ਵਿਦ ਦੈਟ। ਉਹ ਕਹਿੰਦੇ ਨਾ ਵੀ ਹੁਕਮਰਾਨ ਹੋ ਗਏ ਕਮੀਨੇ ਲੋਕ, ਖਾਕ ਮੇਂ ਮਿਲ ਗਏ ਨਗੀਨੇ ਲੋਕ, ਹਰ ਮਹਿਬ ਇਹ ਵਤਨ ਜ਼ਲੀਲ ਹੁਆ, ਹਰ ਮਹਿਬ ਇਹ ਵਤਨ ਜ਼ਲੀਲ ਹੁਆ, ਰਾਤ ਕਾ ਫਾਸਲਾ ਤਬੀਲ ਹੁਆ, ਅਮੀਰੋਂ ਕੇ ਜੋ ਗੀਤ ਗਾਤੇ ਰਹੇ, ਵਹੀ ਨਾਮ ਉਹ ਦਾਦ ਪਾਤੇ ਰਹੇ, ਰਹਿਜਨੋ ਨੇ ਰਹਿਜਨੀ ਕੀ ਥੀ, ਰਹਿਬਰੋਂ ਨੇ ਵੀ ਕਿਆ ਕਮੀ ਕੀ ਥੀ। ਇੱਥੇ ਇਸ ਤਰ੍ਹਾਂ ਦੀ ਜਿਹੜੀ ਹੈਗੀ ਆ ਨਾ, ਜਿਹੜੀ ਗਵਰਨਮੈਂਟਸ ਦਾ ਜੋ ਰੋਲ ਸਾਹਮਣੇ ਆ ਰਿਹਾ ਉਹ ਇਸ ਤਰ੍ਹਾਂ ਨਾ ਐਂ ਲੱਗ ਰਿਹਾ ਕਿ ਉਹ ਇੱਕ ਕੌਮ ਨੂੰ ਸਿੰਗਲ ਆਊਟ ਕਰਕੇ ਬੀਂਗ ਏ ਮਨੋਰਟੀ ਨੇ ਮਜੋਰਟੇਰੀਅਨ ਸਟੇਟ ਉਹਨੂੰ ਜ਼ਲੀਲ ਕੀਤਾ ਜਾ ਰਿਹਾ। ਇੱਕ ਇਸ਼ੂ ਜਿਹੜਾ ਇਹਨਾਂ ਦੇ ਸਟੇਟ ਵੱਲੋਂ ਹੀ ਮਨੁਫੈਕਚਰ ਕਰਾਇਆ ਗਿਆ ਪਿਛਲੇ ਕੁਛ ਮਹੀਨਿਆਂ ਤੋਂ, ਜਿਹਦੇ ਬਾਰੇ ਮੈਂ ਲਗਾਤਾਰ ਸੁਚੇਤ ਕਰ ਰਿਹਾ ਸੀ ਆਪਣੇ ਪਰਸਨਲ ਐਕਸਪੀਰੀਅੰਸਿਸ ਤੋਂ, ਆਪਣੀਆਂ ਪਰਸਨਲ ਆਬਜ਼ਰਵੇਸ਼ਨਸ ਤੋਂ, ਜਿਹਨੂੰ ਕਿ ਕਾਫੀ ਵੱਡਾ ਪੱਧਰ ਅਸੈਪਟ ਵੀ ਕਰ ਰਿਹਾ ਸੀ। ਪਰ ਇਹਨਾਂ ਨੇ ਸਟੇਟ ਨੇ ਅਤੇ ਇਸੇ ਤਰ੍ਹਾਂ ਜਿਹੜੀ ਸਿੱਖ ਲੀਡਰਸ਼ਿਪ ਸੀਗੀ ਉਹਨਾਂ ਨੇ ਐਜ਼ ਪਰ ਸਟੇਟ ਦੀਆਂ ਜਿਹੜੀਆਂ ਸੀਗੀਆਂ ਉਹਨਾਂ ਦੀਆਂ ਮਨਸ਼ਾਵਾਂ ਐਸਪੀਰੇਸ਼ਨਸ ਉਹਦੇ ਅਕੋਰਡਿੰਗਲੀ ਇਹਨਾਂ ਨੇ ਪਲੇ ਕੀਤਾ। ਜਿਵੇਂ 27 ਤਰੀਕ ਦੀ ਮਾਰਚ ਦੀ 71 ਅਕਾਲ ਤਖ਼ਤ ਸਾਹਿਬ ਜਥੇਦਾਰ ਨੇ ਬੁਲਾਈ, ਉਹਦੇ ਵਿੱਚ ਉਹ ਧਿਰਾਂ ਬੁਲਾਈਆਂ ਗਈਆਂ ਜਿਹੜਾ ਜਿਹਨਾਂ ਧਿਰਾਂ ਦਾ ਕੋਈ ਪੰਜਾਬ ਦੇ ਵਿਰਾਸਤ ਨਾਲ, ਉਹਦੇ ਇਤਿਹਾਸ ਨਾਲ, ਉਹਦੀ ਰਾਜਨੀਤੀ ਨਾਲ ਕੋਈ ਦੂਰ ਨੇੜੇ ਦਾ ਵੀ ਵਾਸਤਾ ਨਹੀਂ ਗਾ। ਉਹਨਾਂ ਦਾ ਕੀ ਰੋਲ ਰਿਹਾ ਅੱਜ ਤੱਕ, ਇੰਨੀ ਮੁਸ਼ਕਲ ਰਹੀ 84 ਦੇ ਟਾਈਮਸ 'ਤੇ ਕੀ ਰੋਲ ਸੀ ਉਹਨਾਂ ਦਾ, ਜਿਹੜੇ ਇਹਨਾਂ ਨੂੰ ਮਤਲਬ ਕਿ ਸਕਾਲਰਸ ਬੁਲਾਉਣੇ ਚਾਹੀਦੇ ਸੀ ਜੇ ਇਹਨਾਂ ਨੇ ਸਲਾਹ ਮਸ਼ਵਰਾ ਕਰਨਾ। ਪਹਿਲਾਂ ਤਾਂ ਜਿਹੜੇ ਅਕਾਲ ਤਖ਼ਤ ਇੰਸਟੀਟਿਊਸ਼ਨ ਆ ਜਿਹੜੀ ਉਹ ਸਾਡਾ ਰਾਜਨੀਤੀ ਦਾ ਪ੍ਰਤੀਕ ਆ, ਉੱਥੋਂ ਦੀ ਸਦਾ ਜਿਹੜੀ ਹੈਗੀ ਉੱਥੋਂ ਦੇ ਨਰਸਿੰਘੇ ਅਤੇ ਨਗਾਰੇ ਹਮੇਸ਼ਾ ਦਿੱਲੀ ਦਰਬਾਰ ਦੀ ਸੋਚ ਨਾਲ ਟਕਰਾਅ ਦੀ ਸਥਿਤੀ ਵਿੱਚ ਰਹੇ ਨੇ ਕਿ ਜਿਹੜੀ ਹੁਣ ਲੋੜ ਸੀ ਕਿ ਆਪਾਂ ਕਨਫਰੰਟੇਸ਼ਨ ਅਤੇ ਕਨਫਲਿਕਟ ਓਰੀਐਂਟੇਸ਼ਨ ਵਿੱਚੋਂ ਬਾਹਰ ਆਈਏ, ਪਰ ਉਹਦੇ ਵਿੱਚ ਜਿਹੜਾ 27 ਮਾਰਚ ਦੀ 71 ਉਹਦੇ ਵਿੱਚ ਉਹ ਸਹਾਈ ਨਹੀਂ ਹੋਈ ਕਿ ਅਸੀਂ ਕੋਈ
क्लीयर कट कोई डायरेक्शन दे सकी है सिख कौम ते पंजाब दे लोकां नूं मैसेज दे सकी है। उस तरह एक इंडिविजुअल अकाल तख्त दे जथेदार नूं एक तरह ना आदेश दे रहा, डायरेक्टिव दे रहा, अपने आप नूं ये कह रहा कि मैं हुण प्रगट होऊंगा। साडे अगे प्रगट दा बाबा नानक होया सी, अपने वर्तारे नूं उह दस रहा कि जिस तरह गुरु गोबिंद सिंह जी ने आनंदपुर साहब का किला छड्डिया सी ते चमकौर दे किले च आए, उस तो बाद उन्होंने भी कहिंदे जी लोकां ने हंगारा नहीं सी दित्ता। भी उस तरह का अपने आप नूं उह एक किड्डी वड्डी सिख कौम की हस्ती आ, साडे रहबर ने उन्हां नाल अपना कर रहा हैगा कि मैं उस स्थान ते खड़ा। उहदे फिर जिहड़े डायरेक्टिव्स ने उहदे अगे अकाल तख्त जिहड़ा जथेदार आ उह झुकदा दिखाई दे रहा। हुण इन्हां ने 7 तरीक नूं दुबारा कत्तरता सद्दी आ जिहदे च कह रहे कि असीं कोई चोणवें पत्रकार बुलाए ने, क्योंकि उन्हां नाल डायलॉग किया जाए कि जिस तरह का नैशनल लैवल ते स्टेट लैवल ते मीडिया वालों नैरेटिव सैट किया जा रहा, हाईलाइट किया जा रहा, उहदे नाल टोटल जिहड़ी हैगी सिख कौम प्रति नैगटिविटी सिरजी जा रही है, जिहनूं बल मिल रहा जिस तरह के प्रगटावे वैसटर्न वर्ल्ड च सिख जिहड़े हैगे आ प्रोटेस्टर्स वालों हो रहा। वह जिहड़ा एक हिस्सा जिहड़ा कन्फ्रंटेशनल एटीट्यूड वाला हिस्सा, कॉन्फ्लिक्ट ओरिएंटेशन वाला हिस्सा, दे आर नॉट द ट्रू रैप्रजेंटेटिव ऑफ द सिख कौम, पर दर्शाया है जा रहा मीडिया वालों कि उही सिख कौम का नैरेटिव जिहड़ा हैगा बुनते हैं। जदों मैं 86 US गया, मैं जदों उत्थे जाके जमीनी हकीकत देखी तां कुछ भी नहीं सी, सारा खोखलापन सीगा। जिहड़े दावे करदे सी कि असीं रिपब्लिकन एग्जाइल बनाई हुई है, उदों दो गवर्नमेंट्स बनियां होईयां सी, सैल्फ प्रक्लेम्ड रिपब्लिक्स इन एग्जाइल, आप ही प्रेजिडेंट बने हुए सी, आप ही प्राइम मिनिस्टर बने हुए सी, कुछ तां हजे भी हैगे आ। उन्हां च उह भी लंबरदार सीगे जिहड़े किसे टाइम ते पंजाब च अग लाउण लई फिरकूवाद नूं उत्साहित करन लई मंदरां च गावां दीआं पूछां सुटदे रहे आ। मतलब कि की असी इन्ने बौद्धिक तौर से कंगाल हो गए हैं कि साड़ी सोच इन्नी हौली कर दिती गई, जिन्हों कदे एल्बर्ट आइंस्टाइन आर्गिया ने सलाहाया सी कि जे वर्ल्ड ने एक पीस का राह चुनना तो उन्दे लिए गाइडेंस सिर्फ सिख फलसफा हो सकता। उसनों एक किस तरह बुन रहे ने, कले आइंस्टाइन ने नहीं, ल्यू टॉलस्टॉय, तुसी जो नेम इट मनवीर, लोकां ने इन्हां नूं असैप्ट कीता सी वी जो बाबे नानक दी गाथा जो संपूर्ण हुई आके गुरु ग्रंथ साहिब विच, उह इक इस तरह की फिलोसफी हैगी आ कि विच कुड बिकम ए गाइडिंग लाइट फॉर द वर्ल्ड टू एग्जिस्ट पीसफुली। पर इन्हां ने हुकमराना ने की कीता, इन्हां ने अपनियां कमीनगियां नाल इन्हां ने साडे लोकां नूं खाक च रोलन की बार बार कोशिश की थी। ते असी उदा जिस तरह विचारां नाल सामना करना सी उदे च आपां बार बार पछड़े हाँ, क्योंकि जिहड़ी बौद्धिक कंगाली आ सिर्फ उही पक्ष साडे सामने आया ते उही साडी सिख कौम नूं लीड करदा दिखाई दित्ता। पिछले कुछ कु सालां दे विच असी सिख कम्यूनिटी दे विचों, पंजाब दे विचों, ऑल टूगैदर पंजाब चों बहुत वड्डियां शख्सियतां उभर के सामने आईयां। फार्मर प्रोटेस्ट तो बाद वड्डी लीडरशिप निकल के आ रही सीगी, उस सारी नूं किते ना किते डीरेल करन दे लई मे बी दैट वॉज जिहड़ी लीडरशिप दा उभार आ रहा सी पंजाब दे विचों, जिहड़े लेख लिखे जाण लग गए सी, किताबां लिखियां जाण लग गईआं सी नवीआं कंटैंपरेरी अज दे हालातां ते, मे बी उहनूं चैलेंज करन दे लई दोबारा तो ही दिखाउण दी कोशिश ही है कि ये जिहड़ी रीऑर्केस्ट्रेटेड कंपेन चलाई गई है जिहदे विच बाबे दी फोटो सब तो पहला तीर फड़ के खिचवाई गई सी, वह इसे करके दिखाई गई है दिखाउण लई कि अज भी जिहड़े सिख ने वड्डे वड्डा तबका सिख ने वह अज भी बुरशागर्दी नूं ही पसंद करते ने, आप खुदरेपन नूं ही पसंद करते ने, और हिंसावादी ने, और एंटी इंडिया एंड एंटी हिंदू इमेज जिहड़ी है उही पेश कीती जा रही है। पर इहदे च दुख दी गल है कि जदों
ਪਰਦੇਸਾਂ ਦੇ ਵਿੱਚ ਬੈਠੇ ਹੋਏ ਪੰਜਾਬੀ ਇਸ ਵੈਲ ਆਰਕੈਸਟ੍ਰੇਟਡ ਕੰਪੇਨ ਦੇ ਵਿੱਚ ਆਪਣੇ ਆਪ ਨੂੰ ਭਾਵੁਕ ਕਰਕੇ ਲਿਆ ਕੇ ਇੱਕ ਜਾਲ ਦੇ ਵਿੱਚ ਫਸਦੇ ਨੇ। ਮੈਂ ਇਹਦੇ ਨਾਲ ਹੀ ਜੁੜਿਆ ਹੋਇਆ ਆਖਰੀ ਸਵਾਲ ਸਰ ਇਹ ਪੁੱਛਣਾ ਚਾਹਾਂਗੀ ਕਿ ਕੀ ਕੋਈ ਏਦਾਂ ਦਾ ਵੀ ਡਰ ਹੈ ਕਿ ਜਿਵੇਂ ਪਹਿਲਾਂ ਅਸੀਂ ਬਲੈਕ ਲਿਸਟਾਂ ਦੀਆਂ ਗੱਲਾਂ ਸੁਣਦੇ ਸੀ, ਕੋਈ ਏਦਾਂ ਦੀ ਚੀਜ਼ ਹੁਣ ਵੀ ਕਰਕੇ ਕੋਈ ਸਰਕਾਰ ਆਪਣੇ ਆਪ ਨੂੰ ਬਹੁਤ ਤਾਕਤਵਰ ਦਿਖਾ ਸਕਦੀ ਹੈ ਕਿ ਦੇਖੋ ਜਿਨ੍ਹਾਂ ਨੇ ਇੰਡੀਆ ਦੇ ਖਿਲਾਫ ਕਾਰਵਾਈ ਕੀਤੀ ਅਸੀਂ ਉਹਨਾਂ 'ਤੇ ਐਕਸ਼ਨ ਕਰ ਰਹੇ ਹੈਗੇ ਹਾਂ? ਨਹੀਂ, ਇਸ ਨੈਰੇਟਿਵ ਨਾਲ ਵਿਕਟਮਾਈਜੇਸ਼ਨ ਤਾਂ ਹੋਊਗੀ। ਕਈ ਇਨੋਸੈਂਟ ਅੰਗਦ ਸਿੰਘ ਬਣਨਗੇ ਪੱਤਰਕਾਰ ਵਾਂਗੂ, ਪਰ ਮਨਵੀਰ ਇਹ ਵੀ ਦੇਖੋ ਕਿ ਅੱਜ ਦੀ ਜੋ ਹੈਡਲਾਈਨ ਆ ਵਰਲਡ ਦੀ, ਕਿ ਵਰਲਡ ਬੈਂਕ ਦਾ ਜਿਹੜੀ ਨੋਮੀਨੇਸ਼ਨ ਕੀਤੀ ਸੀ ਪ੍ਰੈਜ਼ੀਡੈਂਟ ਜੋ ਬਾਈਡਨ ਨੇ, ਅਮੈਰੀਕਨ ਪ੍ਰੈਜ਼ੀਡੈਂਟ ਨੇ, ਉਹਦੇ ਖਿਲਾਫ਼ ਕੋਈ ਹੋਰ ਧਿਰ ਖੜੀ ਨਹੀਂ ਹੋਈ। ਸੋ ਇਹ ਹੁਣ ਪ੍ਰੋਬੇਬਿਲਿਟੀ ਹੈਗੀ ਆਫਟਰ ਦਾ ਬੋਰਡ ਮੀਟਿੰਗ ਆਫ ਵਰਲਡ ਬੈਂਕ, ਉਸ ਤੋਂ ਬਾਅਦ ਅਜੇ ਪਾਲ ਸਿੰਘ ਜੀ ਬੰਗਾ ਹੀ ਵਿਲ ਬੀ ਇਲੈਕਟਿਡ ਐਜ ਦਾ ਪ੍ਰੈਜ਼ੀਡੈਂਟ ਆਫ ਦਾ ਵਰਲਡ ਬੈਂਕ। ਉਹ ਇੱਕ ਆਪਣੇ ਆਪ 'ਚ ਸੋਵਰਨ ਪਾਵਰ ਆ ਵਰਲਡ ਬੈਂਕ, ਅਤੇ ਮੇਰਾ ਖਿਆਲ ਤਾਂ ਉਹਨਾਂ ਨੂੰ ਅਕਾਲ ਤਖਤ ਸਾਹਿਬ ਵੱਲੋਂ ਸਨਮਾਨਿਤ ਕਰਨਾ ਚਾਹੀਦਾ ਅਤੇ ਉਹਨਾਂ ਨੂੰ ਦੱਸਿਆ ਜਾਵੇ ਕਿ ਐਜ ਪ੍ਰੈਜ਼ੀਡੈਂਟ ਆਫ ਦਾ ਵਰਲਡ ਬੈਂਕ ਉਹ ਬਹੁਤ ਕੁਛ ਪੰਜਾਬ ਲਈ ਕਰ ਸਕਦੇ ਆ, ਕਿਉਂਕਿ ਵਰਲਡ ਬੈਂਕ ਕੋਲ ਬਹੁਤ ਵੱਡੇ ਲੈਵਲ 'ਤੇ ਰਿਸੋਰਸਿਸ ਨੇ ਅਤੇ ਉਹ ਇੱਕ ਦੁਨੀਆ ਦੀ ਦਿਸ਼ਾ ਦਾ ਕੇਂਦਰ ਵਿੱਚ ਪੰਜਾਬ ਨੂੰ ਲਿਆ ਸਕਦੇ ਆ। ਜੋ ਸਾਡੀ ਇਕਨੋਮਿਕ ਸਮੱਸਿਆ ਹੈਗੀ ਆ, ਇੰਪਲਾਇਮੈਂਟ ਦੀ ਸਮੱਸਿਆ ਹੈਗੀ, ਉਹਦੇ 'ਚੋਂ ਕਾਫੀ ਯੋਗਦਾਨ ਪਾ ਸਕਦੇ ਆ। ਮੇਰਾ ਖਿਆਲ ਤਾਂ ਚੀਫ ਮਿਨਿਸਟਰ ਭਗਵੰਤ ਮਾਨ ਸ਼ੁੱਡ ਬੀ ਦਾ ਫਸਟ ਪਰਸਨ ਜਿਹਨੂੰ ਉਹਨੂੰ ਕੋਂਗਰੈਚੁਲੇਟ ਕਰਨਾ ਚਾਹੀਦਾ ਅਤੇ ਉਹਨੂੰ ਇੱਕ ਇਨਵੀਟੇਸ਼ਨ ਦੇਣਾ ਚਾਹੀਦਾ ਕਿ ਉਹ ਪੰਜਾਬ ਆਵੇ, ਆਪਣੀ ਜਿਹੜੀ ਉਹਦੀ ਇੰਸੈਸਟਰਲ ਲੈਂਡ ਆ ਉੱਥੇ ਵਿਜ਼ਿਟ ਕਰੇ। ਇਹ ਇੱਕ ਛੋਟੀ ਅਚੀਵਮੈਂਟ ਨਹੀਂ ਹੈਗੀ। ਇਸੇ ਤਰ੍ਹਾਂ ਨਾਸਾ ਦਾ ਜਿਹੜਾ ਹੁਣ ਨਵਾਂ ਜਿਹੜਾ ਸਪੇਸ ਪ੍ਰੋਗਰਾਮ ਦਾ ਬਣ ਰਿਹਾ ਹੈਡ, ਉਹ ਵੀ ਮੇਰਾ ਖਿਆਲ ਇੱਕ ਪੰਜਾਬੀ ਆ, ਮੈਨੂੰ ਉਹਦਾ ਨਾਂ ਨਹੀਂ ਪਤਾ, ਪਰ ਮੈਂ ਅੱਜ ਕਿਤੇ ਫਲੀਟਿੰਗਲੀ ਉਹ ਪੜ੍ਹ ਰਿਹਾ ਸੀ। ਮਤਲਬ ਕਿ ਇਹ ਚੀਜ਼ਾਂ ਵੀ ਸਾਡਾ ਪੋਜ਼ਿਟਿਵ ਜਿਹੜਾ ਐਟੀਚਿਊਡ ਆ, ਐਟਰੀਬਿਊਟਸ ਨੇ, ਉਹਨਾਂ ਨੂੰ ਵੀ ਆਪਾਂ ਨੂੰ ਖਿਆਲ 'ਚ ਰੱਖਣਾ ਚਾਹੀਦਾ। ਦੂਜੇ ਪਾਸੇ ਜਿਹੜੀ ਬਹੁਤ ਛੋਟੇ ਹਿੱਸੇ ਵੱਲੋਂ ਜਿਹੜੀ ਕਨਫਰੰਟੇਸ਼ਨਲ ਇੱਕ ਹੋਲੋਨੈਸ ਦੇ ਨੈਰੇਟਿਵ ਦੇ ਰਾਹੀਂ ਪੁਣੀ ਜਾ ਰਹੀ ਆ, ਉਹਨੂੰ ਕਿਸ ਤਰ੍ਹਾਂ ਆਪਾਂ ਰੀਓਰੀਐਂਟ ਕਰਨਾ ਹੈਗਾ ਤਾਂ ਕਿ ਸਾਡੇ ਵਿੱਚ ਇੰਟਰਨਲ ਕੋਈ ਇਸ ਤਰ੍ਹਾਂ ਦੀ ਪੋਲਰਾਈਜੇਸ਼ਨ ਨਾ ਹੋਵੇ। ਇਹਦੀ ਜਿਹੜੀ ਸਾਰਿਆਂ ਨਾਲੋਂ ਵੱਡੀ ਕੈਜ਼ੁਅਲਟੀ ਬਣ ਰਹੀ ਆ, ਇੱਕ ਤਾਂ ਉਹ ਜਿਹੜੇ ਸਿੱਖ ਪੋਲੀਟੀਕਲ ਪ੍ਰਿਜ਼ਨਰਸ ਦਾ ਰਿਲੀਸ ਦਾ ਇਸ਼ੂ ਸੀਗਾ, ਉਹ ਕਿਸੇ ਨਾ ਕਿਸੇ ਤਰ੍ਹਾਂ ਹੁਣ ਧੁੰਦਲਾ ਦਿਖਾਈ ਦੇ ਰਿਹਾ। ਇਸੇ ਤਰ੍ਹਾਂ ਜਿਹੜੇ ਸਾਡੇ ਪੰਜਾਬ ਦੇ ਇਸ਼ੂਸ ਨੇ, ਉਹਨਾਂ ਨੂੰ ਸਿੱਖ ਇਸ਼ੂਸ ਬਣਾ ਕੇ ਵੀ ਇੱਕ ਤਰ੍ਹਾਂ ਨਾਲ ਉਹਨੂੰ ਨੈਗੇਟਿਵ ਵੇਸ ਦੇ ਰਾਹੀਂ ਉਹਨਾਂ ਨੂੰ ਵੀ ਸੀਨ ਤੋਂ ਪਰੇ ਕਰ ਦਿੱਤਾ ਗਿਆ। ਜਿਸ ਤਰ੍ਹਾਂ ਸਾਡੀ ਸਿੱਖ ਪੋਲੀਟੀਕਲ ਪਾਰਟੀ ਆਪਣਾ ਵਜੂਦ ਲੱਭ ਰਹੀ ਸੀ, ਉਹਨਾਂ ਲਈ ਵੀ ਹੁਣ ਆਪਣਾ ਸੀਨ ਅਤੇ ਆਪਣੀ ਸਪੇਸ ਕ੍ਰੀਏਟ ਕਰਨੀ ਕਾਫੀ ਔਖੀ ਹੋ ਜੂਗੀ, ਕਿਉਂਕਿ ਜਿਹੜਾ ਓਵਰ ਟਾਈਮ ਜਿਹੜੀਆਂ ਸਿੱਖ ਆਰਗਨਾਈਜੇਸ਼ਨਸ ਨੇ, ਇੰਸਟੀਟਿਊਸ਼ਨਸ ਨੇ, ਉਹ ਸਮੇਂ ਨਾਲ ਆਪਣੀ ਜਿਹੜੀ ਰਫਤਾਰ ਆ ਉੱਥੋਂ ਉਹ ਪਛੜ ਚੁੱਕੇ ਆ। ਉਹ ਉਸ ਤਰ੍ਹਾਂ ਦਾ ਆਪਣੇ ਆਪ ਨੂੰ ਬੌਧਿਕ ਤੌਰ 'ਤੇ ਇੰਟਲੈਕਚੁਅਲ ਲੈਵਲ 'ਤੇ ਆਪਣੇ ਆਪ ਨੂੰ ਡਿਵੈਲਪ ਨਹੀਂ ਕਰ ਸਕੇ, ਜਿਹਦੇ ਰਾਹੀਂ ਕਿ ਜਿਹੜੇ ਇਸ ਤਰ੍ਹਾਂ ਦੀ ਕੋਈ ਵੀ ਮੁਸ਼ਕਲ ਆਵੇ ਉਹਨੂੰ ਆਪਾਂ ਵਿਚਾਰਾਂ ਨਾਲ, ਮਤਲਬ ਕਿ ਉਹਦਾ ਸਾਹਮਣਾ ਕਰਕੇ ਸੁਲਝਾ ਸਕੀਏ। ਇੱਥੇ ਸੋਲਿਊਸ਼ਨ ਓਰੀਐਂਟਡ ਅਪਰੋਚ ਹੋਣੀ ਚਾਹੀਦੀ ਆ, ਪਰ ਸਮਹਾਉ ਸਾਡੇ ਵਿੱਚ ਇੱਕ ਇੰਟਲੈਕਚੁਅਲ ਗ੍ਰਿਡ ਲੋਕ ਆ ਚੁੱਕਿਆ ਹੈਗਾ, ਉਹ ਪੰਜਾਬ 'ਚ ਵੀ ਹੈਗਾ, ਈਵਨ ਨੈਸ਼ਨਲ ਪੱਧਰ 'ਤੇ ਵੀ ਕੋਈ ਵੀ ਇਸ ਤਰ੍ਹਾਂ ਦੀ ਆਪਾਂ ਨੂੰ ਲੀਡਰਸ਼ਿਪ ਦਿਖਾਈ ਨਹੀਂ ਦੇ ਰਹੀ ਜਿਹਦੇ ਰਾਹੀਂ ਸਾਨੂੰ ਇਹ ਦਿਖ ਰਿਹਾ ਹੋਵੇ ਕਿ ਹੀ ਔਰ ਸ਼ੀ ਇਜ਼ ਏ ਸਟੇਟਸਮੈਨ। ਇਹ ਇੱਕ ਬਹੁਤ ਵੱਡੇ ਲੈਵਲ 'ਤੇ ਸਾਨੂੰ ਘਾਟ ਮਹਿਸੂਸ ਹੋ ਰਹੀ ਆ। ਪੰਜਾਬ 'ਚ ਤਾਂ ਹੈਗਾ ਹੀ ਹੈਗਾ ਬਹੁਤੇ ਕੰਗਾਲੀ, ਇੰਡੀਆ 'ਚ ਵੀ ਬਹੁਤ, ਤੁਸੀਂ ਦੇਖੋ ਹੁਣ ਰਾਮਨੌਮੀ ਦਾ ਪ੍ਰੋਸੈਸ਼ਨ ਲੰਘਿਆ, ਕਿਸ ਤਰ੍ਹਾਂ ਵਾਇਲੈਂਟ ਕਲੈਸ਼ਿਸ ਹੋਏ ਨੇ, ਇੱਕ ਮਜੋਰਟੇਰੀਅਨ ਤਬਕੇ ਦੇ ਰਾਹੀਂ ਆਪਣੀ ਹੈਗਾਮੋਨਿਕ ਚਿਹਰੇ ਨੂੰ ਉਭਾਰਿਆ ਗਿਆ, ਉਹਦੇ 'ਚ ਵਿਕਟਮ ਕੌਣ ਹੋਏ? ਇਨੋਸੈਂਟ ਲੋਕ। ਇੱਕ ਪਾਸੇ ਤੁਸੀਂ ਇੱਕ ਮਨਿਓਰਟੀ ਨੂੰ ਉਹਨਾਂ ਦੇ
ਜਿਹੜੇ ਹੱਕ ਨੇ ਉਹ ਦਬਾ ਕੇ ਉਹਨਾਂ ਦੇ ਪ੍ਰੇਅਰ ਕਰਨ ਦੇ ਉਹਨਾਂ ਨੂੰ ਡਿਨਾਈ ਕੀਤਾ ਜਾ ਰਿਹਾ। ਦੂਜੇ ਪਾਸੇ ਇੱਕ ਹੁੱਲੜਬਾਜ਼ੀ ਗਰੁੱਪ ਨੂੰ, ਇੱਕ ਭੀੜ ਨੂੰ, ਉਹਨਾਂ ਨੂੰ ਧੱਕੇ ਨਾਲ ਉਹ ਪਰਮਿਸ਼ਨ ਦਿੱਤੀ ਜਾ ਰਹੀ ਹੈ ਜੋ ਦਿੱਲੀ ਵਿੱਚ ਜਹਾਂਗੀਰੀਪੁਰੀ ਦੇ ਵਿੱਚ ਹੋਇਆ। ਇਹ ਜਦੋਂ ਰਾਮਨੌਮੀ ਦਾ ਪ੍ਰੋਸੈਸ਼ਨ ਨਿਕਲਿਆ ਉਹਦੀ ਭੀੜ ਹਜੇ ਵੀ ਚੱਲ ਰਹੀ ਆ, ਹਜੇ ਵੀ ਬੰਗਾਲ ਵਾਇਲੈਂਸ ਕੰਟੀਨਿਊ ਕਰ ਰਹੀ ਆ ਜੀ। ਇਸ ਚੀਜ਼ਾਂ ਦੇ ਨਾਲ ਜਿਹੜੀ ਇੰਡੀਆ ਦੀ ਇਮੇਜ ਆਉਣ ਦੀ ਹੋਲ ਹੈਗੀ ਆ ਉਹ ਬੁਰੀ ਤਰ੍ਹਾਂ ਉਹਦੀ ਛਵੀ ਤੇ ਸੱਟ ਵੱਜ ਰਹੀ ਆ। ਤਾਂ ਹੀ ਤਾਂ ਜਿੰਨੇ ਵੀ ਇੰਡੈਕਸ ਉੱਭਰ ਰਹੇ ਨੇ, ਹੁਣ ਜੋ ਬਾਈਡਨ ਨੇ ਸੈਕਿੰਡ ਸਮਿਟ ਕੀਤੀ ਸੀ ਫੋਰ ਡੈਮੋਕ੍ਰੇਸੀ, ਉੱਥੇ ਜਦੋਂ ਇੰਡੀਆ ਦੇ ਪ੍ਰਾਈਮ ਮਿਨਿਸਟਰ ਨੇ ਤਾਂ ਉਹਨਾਂ ਨੇ ਕਿਹਾ ਸਾਡੀ ਡੈਮੋਕ੍ਰੇਸੀ ਇਜ਼ ਫੁੱਲੀ ਅਲਾਈਵ, ਇਟ ਇਜ਼ ਜਸਟ ਨਾਟ ਏ ਸਟਰਕਚਰ ਬਟ ਇੱਕ ਸਪਿਰਿਟ ਆ ਜਿਹਦੇ ਵਿੱਚ ਲੋਕਾਂ ਦੀਆਂ ਐਸਪੀਰੇਸ਼ਨਸ, ਐਵਰੀ ਹਿਊਮਨ ਬੀਇੰਗਸ ਦੀਆਂ ਜਿਹੜੀਆਂ ਹੈਗੀਆਂ ਨੇ ਉਹਦੀਆਂ ਐਸਪੀਰੇਸ਼ਨਸ ਨੇ, ਉਹਦੀਆਂ ਭਾਵਨਾਵਾਂ ਨੇ, ਉਹਦੀ ਕਦਰ ਕੀਮਤਾਂ ਦੇ ਨਾਲ ਬਣੀ ਹੋਈ ਇਹ ਲਾਰਜੈਸਟ ਵਰਲਡ ਦੀ ਡੈਮੋਕ੍ਰੇਸੀ ਆ। ਪਰ ਦੂਜੇ ਪਾਸੇ ਜਿਹੜੀ ਸਿਵਲ ਸੁਸਾਇਟੀ ਆ, ਹਿਊਮਨ ਰਾਈਟਸ ਗਰੁੱਪਸ ਨੇ, ਹੋਰ ਫਰੀਡਮ ਹਾਊਸ ਵਰਗੀਆਂ ਸੰਸਥਾਵਾਂ ਨੇ, ਉਹ ਇੰਡੀਆ ਦੀ ਡੈਮੋਕ੍ਰੇਸੀ ਨੂੰ ਇੱਕ ਇਲੈਕਟੋਰਲ ਆਟੋਕ੍ਰੇਸੀ ਦਾ ਦਰਜਾ ਦੇ ਰਹੀਆਂ, ਜਿਹਦਾ ਸ਼ਿਕਾਰ ਪੰਜਾਬ ਵੀ ਆ, ਕਿਉਂਕਿ ਇੱਥੇ ਵੀ ਜਿਹੜੀ ਲੀਡਰਸ਼ਿਪ ਆ ਸਿੱਖ ਪੋਲੀਟੀਕਲ ਪਾਰਟੀ ਦੀ ਉਹ ਵੀ ਇੱਕ ਆਟੋਕ੍ਰੈਟਿਕ ਲੀਡਰਸ਼ਿਪ ਆ। ਇਸੇ ਤਰ੍ਹਾਂ ਜਿਹੜੀ ਆਪ ਪਾਰਟੀ ਜੋ ਰੂਲਿੰਗ ਪਾਰਟੀ ਆ ਉਹਦਾ ਵੀ ਜਿਹੜੀ ਲੀਡਰਸ਼ਿਪ ਆ ਉਹ ਵੀ ਇੱਕ ਆਟੋਕ੍ਰੈਟ ਆ। ਸਰ ਮੈਂ ਇਹ ਤੁਸੀਂ ਗੱਲ ਕੀਤੀ ਕਿ ਬਹੁਤ ਹੀ ਕੰਗਾਲੀ ਹੈ, ਬਹੁਤ ਹੀ ਕੰਗਾਲੀ ਇੱਥੋਂ ਵੀ ਲੱਗਦੀ ਹੈ ਕਿ ਜਿਹੜੀਆਂ ਆਪਣੀਆਂ ਚੀਜ਼ਾਂ ਨੇ ਆਪਾਂ ਕੀ ਚਾਹੁੰਦੇ ਹਾਂ ਉਹਨੂੰ ਆਪਾਂ ਡਿਫਾਈਨ ਨਹੀਂ ਕਰ ਪਾਉਂਦੇ ਹੈਗੇ। ਜਿਵੇਂ ਵਾਰਿਸ ਪੰਜਾਬ ਦੇ ਜਥੇਬੰਦੀ ਆਈ, ਬਹੁਤ ਉਹਨਾਂ ਨੇ ਆਪਣੀ ਇਵੈਂਟ ਮੈਨੇਜਮੈਂਟ 'ਤੇ ਖਰਚਾ ਕੀਤਾ, ਪਰ ਉਹ ਚਾਹੁੰਦੇ ਕੀ ਨੇ, ਉਹਨਾਂ ਦੀ ਮਨਸ਼ਾ ਕੀ ਸੀ, ਵਟ ਐਗਜੈਕਟਲੀ ਉਹਨਾਂ ਦੀਆਂ ਐਫਰਟਸ ਦਾ ਉਹਨਾਂ ਨੂੰ ਰਿਜ਼ਲਟ ਕੀ ਚਾਹੀਦਾ ਸੀ, ਉਹਨੂੰ ਕਨਵੇ ਨਹੀਂ ਕਰ ਪਾਏ। ਲੋਕਾਂ ਦੇ ਹਿਸਾਬ ਨਾਲ, ਭੀੜ ਦੇ ਹਿਸਾਬ ਦੇ ਨਾਲ ਆਪਣੇ ਬਿਆਨਾਂ ਨੂੰ ਬਦਲਦੇ ਗਏ, ਔਰ ਜਿਹੜੇ ਬਿਆਨ ਸਿਰਫ ਭੀੜ ਨੂੰ ਚੰਗੇ ਲੱਗਦੇ ਸੀ ਉਹਨਾਂ 'ਤੇ ਹੀ, ਜਾਂ ਜਿਹੜੇ ਮੀਡੀਆ ਦੀ ਅਟਰੈਕਸ਼ਨ ਖਿੱਚਦੇ ਸੀ ਉਹਨਾਂ ਨੂੰ ਹੀ ਅੱਗੇ ਰੱਖੀ ਗਏ, ਡਿਫਾਈਨ ਨਹੀਂ ਕਰ ਪਾਏ, ਪ੍ਰਭਾਸ਼ਿਤ ਨਹੀਂ ਕਰ ਪਾਏ ਕਿ ਚਾਹੁੰਦੇ ਕੀ ਸੀਗੇ। ਬੌਧਿਕ ਕੰਗਾਲੀ ਤੋਂ ਤੁਸੀਂ ਗੱਲ ਕੀਤੀ ਕਿ ਪੰਜਾਬ ਦੇ ਵਿੱਚ ਵੀ ਜਿਹੜੀ ਸਿਆਸੀ ਅਯੋਗਤਾ ਆ ਉਹ ਹੈਗੀ ਆ। ਸਰ ਇੱਕ ਨਵੇਂ ਲੀਡਰ ਸਾਡੇ, ਖੈਰ ਲੀਡਰ ਤਾਂ ਪੁਰਾਣੇ ਨੇ ਪਰ ਲੰਬੀ ਛੁੱਟੀ ਤੋਂ ਬਾਅਦ ਆ ਰਹੇ ਨੇ, ਨਵਜੋਤ ਸਿੰਘ ਸਿੱਧੂ ਜੀ। ਕਿਹਾ ਜਾ ਰਿਹਾ ਕਿ ਉਹਨਾਂ ਦੀ ਰਿਹਾਈ ਹੋ ਰਹੀ ਹੈ ਅੱਜ ਸਰ, ਤਾਂ ਫਿਰ ਉਹਨਾਂ ਦੀ ਬਿਰਤਾਂਤ ਨੂੰ ਜਿਹੜਾ ਨੈਰੇਟਿਵ ਉਹ ਲੈ ਕੇ ਆਣਗੇ। ਪਹਿਲਾਂ ਉਹ ਏਜੰਡਾ ਪੰਜਾਬ ਦੀ ਗੱਲ ਕਰਦੇ ਹੁੰਦੇ ਸੀ, ਕੀ ਉਮੀਦ ਲਾਉਂਦੇ ਹੋ ਤੁਸੀਂ? ਮੈਂ ਵੈਲਕਮ ਕਰਦਾ ਵੀ ਨਵਜੋਤ ਸਿੱਧੂ ਦੁਆਰਾ ਪੰਜਾਬ ਦੇ ਪੋਲੀਟੀਕਲ ਸੀਨ ਤੇ ਆ ਰਹੇ ਨੇ। ਮੇਰਾ ਖਿਆਲ ਆ ਵੀ ਆਪਣੇ 10 ਮਹੀਨਿਆਂ ਦੇ ਉਹ ਲੰਮੇ ਸਫ਼ਰ ਦੇ ਵਿੱਚ, ਉਸ ਤਨਹਾਈ ਦੇ ਵਿੱਚੋਂ ਉਹਨਾਂ ਨੇ ਕਾਫੀ ਕੁਛ ਇੱਕ ਨਵੀਂ ਆਪਣੇ ਲਈ ਰੋਡ ਮੈਪ ਕੋਈ ਚੁਣਿਆ ਹੋਊਗਾ। ਸੋ ਆਈ ਗਿਵ ਦੈਟ ਫੈਮਿਲੀ ਗੁੱਡ ਵਿਸ਼ਿਸ, ਅਤੇ ਮੇਰੇ ਵੱਲੋਂ ਉਹਨਾਂ ਨੂੰ ਵੀ ਸਵਾਗਤ ਆ ਕਿ ਆ ਕੇ ਪੰਜਾਬ ਦੇ ਵਿੱਚ ਆਉਣ ਅਤੇ ਪੰਜਾਬ ਦੀ ਸਫਾਂ ਦੇ ਵਿੱਚ ਇੱਕ ਪੋਜ਼ਿਟਿਵ ਆਪਣਾ ਨੈਰੇਟਿਵ ਅਤੇ ਆਪਣੀ ਦੇਣ ਦੇਣ, ਨਾ ਕਿ ਪਹਿਲਾਂ ਵਾਂਗੂ ਕਨਫਰੰਟੇਸ਼ਨਲ ਅਤੇ ਕਨਫਲਿਕਟ, ਇੱਕ ਐਜੀਟੇਟਡ ਵੋਇਸ ਬਣ ਕੇ ਨਾ ਆਉਣ। ਬਾਕੀ ਜਿਹੜੀ ਗੱਲ ਆ ਪੰਜਾਬ ਦੇ ਬਾਰੇ, ਹਮਕੋ ਤੋਂ ਬਸ ਤਲਾਸ਼ ਹੈ ਨਾ ਇਹ ਰਾਸਤੋਂ ਕੀ, ਹਮ ਹੈ ਮੁਸਾਫਰ ਐਸੇ ਜੋ ਮੰਜ਼ਿਲ ਸੇ ਆਏ ਹੈ। ਅਸੀਂ ਹਮੇਸ਼ਾ ਮਕਾਮ ਤੋਂ ਆਏ ਹਾਂ, ਮਕਾਮ 'ਤੇ ਹੀ ਜਾਣਾ ਚਾਹੁੰਦੇ ਹਾਂ, ਪਰ ਇਹਨੇ ਪੀਸਫੁਲ, ਇਹਨੇ ਡਾਇਲੋਗ ਓਰੀਐਂਟਡ ਵੇਸ। ਰਾਸ਼ਟਰਵਾਦ ਜਿਹੜਾ ਹੈ ਬਹੁਤ ਵੱਡੇ ਲੈਵਲ 'ਤੇ, ਬਹੁਤ ਐਕਸਟ੍ਰੀਮ ਲੈਵਲ 'ਤੇ ਪ੍ਰਚਾਰਿਆ ਜਾ ਰਿਹਾ। ਆਪਾਂ ਇਸ ਦੇਸ਼ ਦੇ ਵਿੱਚ ਧੱਕੇ ਦੇ ਨਾਲ ਲੋਕਾਂ ਤੋਂ ਭਾਰਤ ਮਾਤਾ ਦੀ ਜੈ ਦੇ ਨਾਰੇ ਲਵਾਉਂਦੇ ਵੀ ਆਪਾਂ ਦੇਖਿਆ। ਜਦੋਂ ਕੋਈ ਚੁਣਿਆ ਹੋਇਆ ਨੁਮਾਇੰਦਾ ਔਰ ਮਿਨਿਸਟਰੀ ਦੇ ਅਹੁਦੇ 'ਤੇ ਬੈਠੇ ਹੋਏ ਸਾਡੇ ਜਿਹੜੇ ਅਧਿਕਾਰੀ ਨੇ, ਸਾਡੇ ਜਿਹੜੇ ਲੋਕਾਂ ਦੁਆਰਾ ਚੁਣੇ ਹੋਏ ਸਾਡੇ ਮਿਨਿਸਟਰਸ ਨੇ, ਸਾਡੇ ਮੈਂਬਰ ਆਫ ਪਾਰਲੀਮੈਂਟ ਨੇ, ਜਦੋਂ ਉਹ ਇਹ ਗੱਲ ਕਹਿ ਦੇਣ ਕਿ ਜਿਹੜੇ ਜੱਜਸ ਆ ਉਹ ਇੱਕ ਐਂਟੀ ਇੰਡੀਆ ਗੈਂਗ ਵਾਂਗੂ ਕੰਮ ਕਰ ਰਹੇ ਨੇ, ਇਹ ਕਿੱਡੀ ਇੱਕ ਐਕਸਟ੍ਰੀਮ ਸਟੇਟਮੈਂਟ ਆ? ਕੀ ਇਹਦੀਆਂ ਇੰਪਲੀਕੇਸ਼ਨਸ ਹੋ ਰਹੀਆਂ ਨੇ, ਕੀ ਹੋ ਸਕਦੀਆਂ ਨੇ, ਔਰ ਕਿਹੜੇ ਪਾਸੇ ਨੂੰ ਇਹ ਸਟੇਟਮੈਂਟਸ ਜਾ ਰਹੀਆਂ ਨੇ, ਜਾਂ ਭਾਰਤ ਕਿਹੜੇ ਪਾਸੇ ਨੂੰ ਜਾ ਰਿਹਾ? ਜਿਹੜਾ ਨਾ ਇੱਥੇ ਇੰਡੀਆ ਦੇ ਵਿੱਚ ਜਿਹੜਾ ਨੈਰੇਟਿਵ ਆ ਨਾ ਮਨਵੀਰ, ਉਹ ਹੈਗਾ ਵੀ ਕਸੂਰਵਾਰ ਜਗਤ ਨੇ,
कसूरवार जगत विच बेकसूर होना भी एक कसूर आ। जिस तरह का लॉ मिनिस्टर किरण रिजू जिहड़े कि भारतीय जनता पार्टी के सीनियर लीडर ने ते हुण इस टाइम ते इंडिया के लॉ मिनिस्टर ने, उन्होंने एक सैमीनार दे विच अपनी तकरीर के दौरान यह कहा कि फ्यू 3 or 4 जिहड़े रिटायर्ड जजिस ने फ्रॉम हायर कोर्ट्स, वो इस तरह का नैरेटिव बुन रहे हैं कि जिस राही वह इंडियन जुडिशरी एक ओपोजिशन टू द रूलिंग पार्टी वांगू मतलब के खड़ा कर रहे हैं। एंड दिस इज उन्होंने इन्हों लेबल किया कि दिस इज एंटी इंडिया गैंग, जिदे बारे बड़ा तिखा प्रतिकरम आया है। एक तो जोड़ा है 300 जोड़े 300 इंडिया के एमीनेंट लॉयर्स ने फ्रॉम डिफरेंट फेजिज ऑफ मतलब के लाइफ दे, कोई कितने केड़ी कोर्ट के कोई किस कोर्ट का कोई सीनियर लॉयर्स ने, उन्होंने जॉइंटली एक लैटर लिखी आ, यदि रिप्लाई दे लॉ मिनिस्टर एक ओपन लैटर है। उन्होंने के एक तो जी मेन गल उठाई है कि जोड़े लॉ मिनिस्टर ने शायद वो कन्फ्यूज कर रहे हैं कि जोड़ा कंट्री है ना उसनों वह जिस तरह का नज़रिया दे रहे ने उदे विच यह लभ रहा कि जोड़ा कंट्री मतलब कि मैं सिंपलिस्टिक वेस दे विच कहना चाहना है कि जिहड़ी हैगी आ ही इज कन्फ्यूजिंग द गवर्नमेंट विद द कंट्री। ये जिहड़ी कन्फ्यूजन क्रिएट की जा रही इहदे च इक जिहड़ा हैगा कोई भी डिसेंटिंग वॉयस आ जिहड़ी एग्री नहीं करदी गवर्नमेंट पॉलिसीज दे नाल, उन्हां नूं इह एंटी नैशनल दर्शा रहे ने, जिहड़ा कि कॉन्स्टिट्यूशनल स्पिरिट दे बिल्कुल ही उसके उल्टा ते उस तो कोरा हैगा। इस तरह इंडिया के जेडे टॉप के 90 ब्यूरोक्रैट्स ने उन्हां विच जेडे एक्स रिटायर्ड ब्यूरोक्रैट्स ने IAS ने IFS ने जां IPS ने जां होर अलीट सर्विसेज दे विच रहे ने, उन्हां ने एक ग्रुप बनाया होया कॉन्स्टिट्यूशनल कॉन्डक्ट ग्रुप। उस समय समय से ओपन लैटर्स लिखते रहते हैं टू द गवर्नमेंट, जिदे राही वो एक इंडियन लोगों की जिहड़ी आवाज आनू वह बुन के गवर्नमेंट के सामने रखना चाहते हैं। उन्होंने इस तरह UP चीफ मिनिस्टर नू भी एक ओपन लैटर लिखी सी, उस तो पहले इंडियन प्राइम मिनिस्टर नू भी जो विजिलेंटेइज़म बहुत जोर से उदों चिट्ठी लिखी सी। हुण इन्होंने दोबारा 90 ब्यूरोक्रैट्स ने इकट्ठे होकर एक्स ब्यूरोक्रैट्स ने उन्होंने ओपन लैटर लिखी है जिदे च उन्होंने लॉ मिनिस्टर वालों जो टिप्पणी की गई आ रिटायर्ड जजिस बारे उहदा जवाब दिता। उहदे च उन्होंने भी यही गल उठाई आ कि गवर्नमेंट इज नॉट द कंट्री, तो जिस तरह की उन्होंने डिसेंटिंग वॉयस न एक एंटी नैशनल नैरेटिव दिता दिस इज अगेंस्ट द कॉन्स्टिट्यूशनल स्पिरिट ऑफ इंडिया। ये एक गड्डी वड्डी गल हैगी है कि इस बारी जिहड़े 90 ब्यूरोक्रैट्स ने उन्हां विच दो सिख चेहरे भी ने, एक तो सरदार गुरजीत सिंह चीमा ने जिहड़े कि रिटायर्ड फाइनैशियल कमिश्नर रहे ने, इस तरह AS दौलत अमरजीत सिंह दौलत जिहड़े कि एक्स इंटैलीजेंस के टॉप ब्यूरोक्रैट रहे ने, तो उन्हां दा पंजाब दी विच भी बहुत वड्डा हिस्सा रहा है उन्हां दी सर्विस दौरान, तो कश्मीर च भी सर्विस की उन्होंने, तो उन्होंने इंटरव्यूज भी आदियां रहिंदियां ने जिहदे च उन्होंने कई बार जिहड़ी इंडियन स्टेट ऑफ अफेयरस आ उहदे बारे अपनियां चिंतावां जाहर कीतियां ने। इस तरह की जिहड़े चाहुंदे आ कि जिहड़ा इस तरह का वर्तारा ना मनवीर ये साढ़े पंजाब च मिसिंग आ, साढ़े पंजाब च चंडीगढ़ लै लो बाकी वख वख शहरां च लै लो अपने किन्ने एक्स ब्यूरोक्रैट्स रह रहे ने जिंदे जिहड़े कि नामवार हस्तियां ने। मेरा ख्याल खास करके जिहड़े सिख ब्यूरोक्रैट्स ने उन्हां नूं जरूर एक ओपन लैटर इंडियन प्राइम मिनिस्टर नूं भी लिखनी चाहीदी आ, जिहड़े पंजाब स्टेट दे चीफ मिनिस्टर आ इन्हां नूं भी लिखनी चाहीदी आ, उहदे राहीं इह दस्सण कि जो पंजाब च मैनुफैक्चर्ड सिनैरियो क्रिएट किया गया सिंस मैनी मंथस उहदे बारे जिहड़ा हैगा उह नैरेटिव रुकना चाहीदा,
ਤੇ ਉਹਨੂੰ ਕਿਸੇ ਤਰ੍ਹਾਂ ਸੋਲੂਸ਼ਨ ਦੇ ਵਿੱਚ ਲਿਆ ਕੇ ਉਹ ਜਿਹੜੀ ਨੈਗੇਟਿਵਿਟੀ ਸਿੱਖ ਕੌਮ ਪ੍ਰਤੀ ਨੈਸ਼ਨਲ ਤੇ ਇੰਟਰਨੈਸ਼ਨਲ ਲੈਵਲ ਤੇ ਬੁਣੀ ਜਾ ਰਹੀ ਆ ਉਹਨੂੰ ਠੱਲ ਪਾਈ ਜਾ ਸਕੇ ਤੇ ਉਹ ਇੱਕ ਆਮ ਨਾਗਰਿਕ ਦੇ ਜਿਹੜੇ ਪੰਜਾਬ ਦੇ ਵਸਨੀਕ ਨੇ ਖਾਸ ਕਰਕੇ ਸਿੱਖ ਕੌਮ ਦੇ ਜਿਹੜੇ ਹੈਗੇ ਨੇ ਮੈਂਬਰਸ ਨੇ ਸਿੱਖ ਕਮਿਊਨਿਟੀ ਦੇ ਵਿੱਚੋਂ ਨੇ ਉਹਨਾਂ ਦੇ ਕੰਸਰਨਸ ਉਹਨਾਂ ਨੂੰ ਰੇਜ਼ ਕਰਨੇ ਚਾਹੀਦੇ ਤਾਂ ਕਿ ਜਿਹੜਾ ਇੱਥੇ ਇੰਟਲੈਕਚੁਅਲ ਗ੍ਰਿਡ ਲੋਕ ਆਇਆ ਹੋਇਆ ਉਹਨੂੰ ਕਿਸ ਤਰ੍ਹਾਂ ਆਪਾਂ ਰੋਕ ਸਕੀਏ ਤੇ ਉਸ ਗ੍ਰਿਡ ਲੋਕ ਚੋਂ ਆਪਾਂ ਬਾਹਰ ਆ ਸਕੀਏ ਜੀ। ਆਖਿਰ ਦੇ ਵਿੱਚ ਸਰ ਕੋਈ ਇੰਟਰਨੈਸ਼ਨਲ ਲੈਵਲ ਤੇ ਕੋਈ ਗੱਲ ਜਾਣਨੀ ਜ਼ਰੂਰੀ ਹੋਵੇ ਪੰਜਾਬੀਆਂ ਦੇ ਲਈ। ਇਸ ਫੇਰੀ ਨਾ ਬੜਾ ਇੱਕ ਅਹਿਮ ਇਸ਼ੂ ਉੱਠਿਆ ਹੈਗਾ ਯੂਰਪ ਦੇ ਵਿੱਚ, ਜਿਹੜੇ ਸਵਿਟਜ਼ਰਲੈਂਡ ਦੀਆਂ ਰਿਟਾਇਰਡ ਵੂਮਨਸ ਨੇ ਉਹਨਾਂ ਚੋਂ 8 ਨਾਮੀ ਵੂਮਨ ਨੇ, ਉਹਨਾਂ ਨੇ ਪਹਿਲੇ ਡੋਮੈਸਟਿਕ ਕੋਰਟਸ ਦੇ ਵਿੱਚ ਸਵਿਟਜ਼ਰਲੈਂਡ 'ਚ ਕੇਸ ਉਠਾਇਆ ਸੀ ਰਿਗਾਰਡਿੰਗ ਕਲਾਈਮੈਟਿਕ ਚੇਂਜ, ਅਤੇ ਕਲਾਈਮੈਟਿਕ ਚੇਂਜ ਦੇ ਨਾਲ ਗਵਰਨਮੈਂਟ ਵੱਲੋਂ ਜੇ ਪ੍ਰੋਪਰ ਮਈਅਰਸ ਜਿਹੜੇ ਨਹੀਂ ਚੱਕੇ ਜਾ ਰਹੇ ਉਹਦੇ ਕਰਕੇ ਉਹਨਾਂ ਦੀ ਰਿਟਾਇਰਮੈਂਟ ਦੇ ਵਿੱਚ, ਕਿਉਂਕਿ ਏਜ ਨਾਲ ਜਿਹੜਾ ਤੁਹਾਡਾ ਇਮਿਊਨ ਸਿਸਟਮ ਆ ਉਹਦੇ ਵਿੱਚ ਕਮਜ਼ੋਰੀ ਆ ਜਾਂਦੀ ਹੈ, ਉਹਦੇ ਨਾਲ ਜਿਹੜੀਆਂ ਵੂਮਨ ਸੈਕਸ਼ਨ ਹੈਗਾ ਆਪਣੇ ਹਿਊਮਨ ਬੀਂਗਸ ਦਾ ਉਹਨਾਂ ਦੀ ਹੈਲਥ 'ਤੇ ਇਹਦਾ ਬਹੁਤ ਬੁਰਾ ਪ੍ਰਭਾਵ ਪੈਂਦਾ। ਉਹਨਾਂ ਨੇ ਕਰੈਕਟਿਵ ਮਈਅਰਸ ਚੱਕ ਕੇ ਕਲਾਈਮੈਟਿਕ ਜਿਹੜੀਆਂ ਚੇਂਜਸ ਹੋ ਰਹੀਆਂ ਨੇ ਉਹਨਾਂ ਨੂੰ ਕਿਸ ਤਰ੍ਹਾਂ ਰੋਕਿਆ ਜਾਵੇ ਤਾਂ ਕਿ ਦੁਨੀਆ ਜਿਹੜੀ ਮਤਲਬ ਕਿ ਇਹ ਹੁਣ ਖਾਦਸਾ ਕੀਤਾ ਜਾਂਦਾ ਕਿ ਵੀ ਆਰ ਲੂਮਿੰਗ ਟਵਰਡਸ ਏ ਕਲਾਈਮੈਟਿਕ ਡਿਜ਼ਾਸਟਰ, ਕਿਉਂਕਿ ਜਿਹੜੇ ਆਪਣੇ ਗਲੇਸ਼ੀਅਰਸ ਮੈਲਟ ਕਰ ਰਹੇ ਨੇ, ਬਹੁਤ ਦੇਸ਼ ਜਿਹੜੇ ਸਮੁੰਦਰਾਂ ਦੇ ਕੰਢੇ 'ਤੇ ਖੜ੍ਹੇ ਨੇ ਉਹਨਾਂ ਦੇ ਡੁੱਬਣ ਦਾ ਵੀ ਇੱਕ ਫਿਕਰ ਜਤਾਇਆ ਜਾ ਰਿਹਾ ਕਿ ਸ਼ਾਇਦ ਉਹ ਸਮੁੰਦਰ ਦੇ ਵਿੱਚ ਸਮਾ ਜਾਣ ਉਹ ਦੇਸ਼। ਕਾਫੀ ਦੇਸ਼ ਨੇ ਜਿਹੜੇ ਸਮੁੰਦਰ ਦੇ ਆਲੇ ਦੁਆਲੇ ਰਹਿ ਰਹੇ ਨੇ, ਈਵਨ ਨੈਦਰਲੈਂਡਸ ਵੀ ਇੱਕ ਸਮੁੰਦਰ ਤੋਂ ਥੱਲੇ ਵਾਲਾ ਮਤਲਬ ਕਿ ਕੰਟਰੀ ਹੈਗਾ ਜਿੱਥੇ ਬਹੁਤ ਥਾਂ 'ਤੇ ਉਹਨਾਂ ਨੂੰ ਵਾਲ ਕਰਨੀ ਪਈ ਆ ਸਮੁੰਦਰ ਦੇ ਉਹਦੇ ਕੰਢਿਆਂ 'ਤੇ। ਉਹਦਾ ਜਿਹੜਾ ਕੇਸ ਅਲਟੀਮੇਟਲੀ ਵਿਦ ਦਾ ਹੈਲਪ ਆਫ ਦਾ ਗ੍ਰੀਨ ਪੀਸ ਜਿਹੜੀ ਇੰਟਰਨੈਸ਼ਨਲ ਕਲਾਈਮੇਟ ਬਾਰੇ ਸੰਸਥਾ ਹੈਗੀ ਆ ਸਵੀਡਨ ਬੇਸਡ, ਉਹਨਾਂ ਦੀ ਮਦਦ ਨਾਲ ਉਹਨਾਂ ਨੇ ਹੁਣ ਜਿਹੜੀ ਯੂਰਪੀਅਨ ਕੋਰਟ ਆਫ ਹਿਊਮਨ ਰਾਈਟਸ ਆ ਉਹਦੇ ਵਿੱਚ ਕੇਸ ਕੀਤਾ ਹੈਗਾ ਸਟਾਰਸਬਰਗ ਫਰਾਂਸ ਦੇ ਵਿੱਚ, ਅਤੇ ਉਸ ਕੇਸ ਦੀ ਹੁਣ ਸੁਣਵਾਈ ਹੋ ਰਹੀ ਆ। ਉਹ ਜਿਹੜਾ ਇੱਕ ਅਹਿਮ ਮੁੱਦਾ ਲੈ ਕੇ ਆਈਆਂ ਨੇ ਜਿਹੜੀਆਂ ਸਵਿਸ ਰਿਟਾਇਰਡ ਵੂਮਨ ਨੇ, ਜਿਹਦੇ ਨਾਲ ਇੱਕ ਪਿਰਤ ਪੈ ਸਕਦੀ ਹੈ ਕਿ ਇੱਕ ਇੰਡੀਵਿਜੁਅਲ ਵੀ ਕਲਾਈਮੈਟਿਕ ਚੇਂਜ ਦੇ ਬਾਰੇ ਜੋ ਉਸ 'ਤੇ ਅਸਰ ਪੈ ਰਹੇ ਉਹਦੇ ਇਫੈਕਟਸ ਹੋ ਰਹੇ ਨੇ ਸਾਈਡ ਇਫੈਕਟਸ, ਉਹਨਾਂ ਬਾਰੇ ਉਹ ਕੋਰਟਸ ਦੇ ਰਾਹੀਂ ਗਵਰਨਮੈਂਟ ਨੂੰ ਡਾਇਰੈਕਟਿਵ ਦਵਾ ਸਕਣ ਕਿ ਗਵਰਨਮੈਂਟਸ ਨੂੰ ਪ੍ਰੋਪਰ ਜੋ ਕਾਰਬਨ ਐਮਿਸ਼ਨਸ ਨੇ ਜਾਂ ਹੋਰ ਵੈਦਰ ਦੀਆਂ ਚੇਂਜਸ ਆ ਰਹੀਆਂ ਨੇ ਕਲਾਈਮੇਟ ਦੇ ਵਿੱਚ ਉਸ ਦੇ ਵਿੱਚ ਗਵਰਨਮੈਂਟਸ ਨੂੰ ਕਰੈਕਟਿਵ ਮਈਅਰਸ ਲੈਣ ਤਾਂ ਕਿ ਜਿਹੜੀ ਹਿਊਮਨ ਲਾਈਫ ਆ ਉਹਦੇ 'ਤੇ ਜਿਹੜੀ ਲੂਮਿੰਗ ਥਰੈਟ ਆ ਉਹਦੇ ਤੋਂ ਕਿਸੇ ਤਰ੍ਹਾਂ ਵੀ ਬਚਿਆ ਜਾ ਸਕੇ ਜੀ। ਪੰਜਾਬ ਦੇ ਵਿੱਚ ਵੀ ਜੋ ਫਸਲ ਦਾ ਨੁਕਸਾਨ ਹੋਇਆ ਇਹ ਵੀ ਇੱਕ ਕਲਾਈਮੇਟ ਕ੍ਰਾਈਸਿਸ ਦੀ ਹੀ ਨਿਸ਼ਾਨੀ ਹੈ, ਜਿਹੜੀਆਂ ਵੈਸਟਰਨ ਡਿਸਟਰਬੈਂਸਿਸ ਦਾ ਔਰ ਜਿਹੜੀਆਂ ਬਾਰਿਸ਼ਾਂ ਦਾ ਪੰਜਾਬੀ 'ਚ ਕਹੀਏ ਤਾਂ ਬੇਮੌਸਮੀ ਬਰਸਾਤ ਹੋਣੀ, ਔਰ ਜਿਵੇਂ ਇੱਕ ਟੋਰਨੈਡੋ ਆਇਆ ਜੀ, ਇੱਕ ਬਵੰਡਰ ਆਇਆ ਸੀ ਫਾਜ਼ਿਲਕਾ ਦੇ ਏਰੀਆ ਦੇ ਵਿੱਚ, ਬਹੁਤ ਵੱਡਾ ਨੁਕਸਾਨ ਉਹਨੇ ਬਾਗਾਂ ਦਾ, ਫਸਲਾਂ ਦਾ, ਘਰਾਂ ਦਾ ਕੀਤਾ, ਲੋਕਾਂ ਦੇ ਬਹੁਤ ਹੈਵੀ ਮਸ਼ੀਨਰੀ ਲਾਈਕ ਟਰੋਲੀਜ ਐਂਡ ਗੇਟਸ, ਖਿੜਕੀਆਂ, ਐਵਰੀਥਿੰਗ ਉਹਨੇ ਰੂਇਨ ਕਰ ਦਿੱਤਾ, ਉੱਥੇ ਤਬਾਹੀ ਮਚਾਈ। ਸੋ ਮੈਂ ਇਸ ਐਂਡ ਦੇ ਵਿੱਚ ਕੁਛ ਕਹਿਣਾ ਚਾਹੂੰਗੀ ਸਰ। ਹਾਂ, ਮੈਂ ਇਹ ਕਹਿਣਾ ਚਾਹੁੰਦਾ ਵੀ ਦੇਖੋ ਕਿੰਨਾ ਵੱਡਾ ਸਾਡੀ ਫਸਲਾਂ ਦਾ ਕਲਾਈਮੈਟਿਕ ਚੇਂਜ ਕਰਕੇ ਹੁਣ ਪਿਛਲੇ ਦਿਨਾਂ 'ਚ ਨੁਕਸਾਨ ਹੋਇਆ, ਪਰ ਜਿਸ ਤਰ੍ਹਾਂ ਦੀ ਮੈਨੂਫੈਕਚਰਡ ਸਿਆਸਤ ਅਤੇ ਨੈਰੇਟਿਵ ਬੁਣਿਆ ਗਿਆ ਪੰਜਾਬ 'ਚ ਉਹਦੇ ਰਾਹੀਂ ਜਿਹੜਾ ਇੱਕ ਅਹਿਮ ਮੁੱਦਾ ਹੈਗਾ ਉਹ ਸਾਡੇ ਡੇਲੀ ਜਿਹੜੀਆਂ ਨਿਊਜ਼ ਨੇ, ਨਿਊਜ਼ ਲਾਈਨਸ ਨੇ, ਨਿਊਜ਼ ਚੈਨਲਸ ਨੇ, ਉਹਨਾਂ ਤੋਂ ਉਹ ਮੁੱਦਾ ਗੈਪ ਆ, ਇਟਸ ਟੋਟਲੀ ਮਿਸਿੰਗ, ਜਿਹਦੇ ਰਾਹੀਂ ਜਿਹੜਾ ਐਡਾ ਵੱਡਾ ਡਿਜ਼ਾਸਟਰ ਹੋਇਆ ਫਾਰਮਿੰਗ ਦਾ, ਫਾਰਮਰਸ ਦਾ ਬਹੁਤ ਵੱਡਾ ਨੁਕਸਾਨ ਹੋਇਆ, ਕਿਉਂਕਿ ਫਸਲਾਂ ਦੀ ਇਹਦੇ ਨਾਲ ਕਾਫੀ ਜਿਹੜੀ ਹੈਗੀ ਇੱਕ ਤਾਂ ਉਹਦਾ ਝਾੜ ਡਿੱਗ ਜਾਣਾ, ਇੱਕ ਉਹਨਾਂ ਦੀ ਲੇਬਰ ਕੋਸਟ ਬਹੁਤ ਵੱਧ ਜਾਣੀ ਆ ਜਦੋਂ ਹਾਰਵੈਸਟਿੰਗ ਆਉਣੀ ਆ, ਹਾਰਵੈਸਟਿੰਗ ਡਿਲੇ ਹੋ ਜਾਣੀ ਆ, ਉਸ ਤੋਂ ਬਾਅਦ ਮੰਡੀਆਂ ਦੇ ਵਿੱਚ ਜਿਹੜਾ ਕਿਉਂਕਿ ਗਿੱਲਾਪਣ ਆ ਜਾਣਾ ਦਾਣਿਆਂ ਦੇ ਵਿੱਚ, ਉਹਦੇ ਵਿੱਚ ਜਾ ਕੇ ਵੀ ਫਿਰ ਜਿਹੜੇ ਹੈਗੇ ਆ ਗਵਰਨਮੈਂਟ ਨੇ ਫਿਰ ਉਹਦੇ 'ਤੇ ਕੁਛ ਸਟ੍ਰਿਕਟ ਮਈਅਰਸ ਲੈਣੇ ਨੇ, ਜਿਹਦਾ ਅਲਟੀਮੇਟਲੀ ਨੁਕਸਾਨ ਫਾਰਮਰ ਨੂੰ ਹੋਣਾ।
क्योंकि बड़ा मेहनत नाल वो अपनी फसल नू हारवेस्टिंग तक लैके आउंदे आ, मंडियां तक लैके आउंदे आ, तां कि वो अपनी अगली फसल लई अपनी तैयारी कर सकन। पर इहदी डिले दे नाल जिहड़ी हारवेस्टिंग होणी आ, इहदे नाल सारी क्रॉपिंग पैटर्न ते इहदा असर होणा हैगा। पर फिर भी मैं इह वी कहना चाहुणा कि हर पीढ़ी नू अपनी लड़ाई लड़नी पैंदी है, पर यह भी जरूरी आ कि इतिहास की समझ ही इसकी मदद कर सकती है। इसलिए आपां जिहड़ी नवीं पीढ़ी आ इहनां नू इतिहास जरूर पढ़ना चाहिए, उस दे नाल अपनी सिक्ख्या ते अपनी समझ नू वधा के अपने मन विच जिहड़े एजीटेटेड वेज ने, एजीटेटेड माइंडस बने हुए ने, उहनां नू थोड़ा सूद करो, उहनू थोड़ा काम डाउन करो, ता कि आपां एक नरोया समाज ते एक इस तरह का आपां सोल्यूशन ओरिएंटेड नैरेटिव बुन सकीए। थैंक यू मनवीर। थैंक यू सर। वैसे तुहाडे लई खास कॉम्प्लीमेंट मैनू काफ़ी दिनों तो आ रहे सीगे। एक यूपी तो जिहड़ी सिख पॉपुलेशन है, पंजाबी पॉपुलेशन है, और नाल ही राजस्थान दे विच जिहड़ी हिंदी बोलदी पॉपुलेशन भी है, उन्हां वल्लों लगातार मैसेज आए सी। उन्हां दा इक्को ही संदेश सीगा कि तुसी कुकी बाई को साडा मैसेज पहुँचा दिओ। सो मैं मैसेज पहुँचा रही हाँ, तो खास थैंक यू भी कर दी, धन्यवाद भी कर दी कि जिहड़े पंजाब तो बाहर बैठे सिख ने वो थोड़ी इनफॉर्मेशन ते थ्रू दिस चैनल रिलाई करते ने, थोड़े ते भरोसा करते ने, थोड़ी हर गल नू बहुत गौर दे नाल सुनते ने। थैंक यू सर। थैंक यू सो मच।